ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਖੇਤੀਬਾੜੀ ਖੋਜ ਕੇਂਦਰ ਸਰਕਾਰ ਹਵਾਲੇ ਕਰਨ ਦੀ ਤਜਵੀਜ਼ ਦਾ ਸਖਤ ਵਿਰੋਧ ਕੀਤਾ ਹੈ। ਇਹ ਤਜਵੀਜ਼ ਵਿੱਤ ਮੰਤਰੀ ਪੰਜਾਬ ਮਨਪ੍ਰੀਤ ਸਿੰਘ ਬਾਦਲ ਵੱਲੋਂ ਪੇਸ਼ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਨਾਲ ਰਾਜਾਂ ਦੀਆਂ ਤਾਕਤਾਂ ਨਾਲ ਹੋਰ ਸਮਝੌਤਾ ਹੋਵੇਗਾ। ਅੱਜ ਪਾਣੀ ਨੂੰ ਸੰਭਾਲਣ ਦੇ ਮੁੱਦੇ 'ਤੇ ਜਿਹੜਾ ਰੈਜੋਲਿਊਸ਼ਨ ਆਇਆ ਸੀ ਉੱਥੇ ਬੋਲਦੇ ਹੋਏ ਅਸੀਂ ਮੰਗ ਰੱਖੀ ਧਰਤੀ ਹੇਠਲੇ ਪਾਣੀ ਨੂੰ ਜਿਹੜੀ ਉਹਦੀ ਪੁਜੀਸ਼ਨ ਆ ਉਹ ਵਿਦ ਫਿਗਰਸ ਵਿਦ ਰਿਕਾਰਡ ਅਸੀਂ ਉੱਥੇ ਸਾਰੀ ਰੱਖੀ ਆ। ਉਹਦੇ ਨਾਲ ਨਾਲ ਉਹਨੂੰ ਸੰਭਾਲਣ ਲਈ ਜਿਹੜੇ ਉਪਾਅ ਨੇ ਜਿਹੜੇ ਹੱਲ ਹੋ ਸਕਦੇ ਨੇ ਉਹ ਸੁਝਾਅ ਨੇ ਆਪਣੇ ਦਿੱਤੇ, ਜਿਹਦੇ ਵਿੱਚ ਗੱਲ ਕੀਤੀ ਵੀ ਸਾਂਭਣ ਦਾ ਸਭ ਤੋਂ ਵਧੀਆ ਜ਼ਰੀਆ ਨਹਿਰੀ ਪਾਣੀ ਆ ਅਤੇ ਅੱਜ ਨਹਿਰੀ ਪਾਣੀ ਦਾ ਬਜਟ 100 ਕਰੋੜ ਤੋਂ ਵੀ ਥੱਲੇ ਆ ਸਿੰਚਾਈ ਮਹਿਕਮੇ ਦਾ ਬਜਟ, ਜਿਹਦੇ ਨਾਲ ਖਰਚੇ ਅਤੇ ਤਨਖਾਹਾਂ ਤੱਕ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ। ਅਤੇ ਫਿਰ ਅੱਗੋਂ ਪਲੈਨਿੰਗ ਆਪਾਂ ਕੀ ਕਰਾਂਗੇ ਇਸ ਸੰਦਰਭ ਦੇ ਵਿੱਚ। ਸੈਕਿੰਡ ਚੀਜ਼ ਡਾਈਵਰਸੀਫਿਕੇਸ਼ਨ ਜਿਹੜਾ ਮੇਨ ਇਸ਼ੂ ਆ, ਮੈਂ ਫਾਰਮੂਲਾ ਦੱਸਿਆ ਕਿ ਕਿਵੇਂ ਪੰਜਾਬ ਪਾਣੀ ਅਤੇ ਬਿਜਲੀ ਬਚਾ ਸਕਦਾ। ਦੇਖੋ ਮੱਕੀ ਅਤੇ ਜਿਹੜੀ ਕਣਕ ਆ ਇਹ ਟ੍ਰੈਡੀਸ਼ਨਲ ਫਸਲਾਂ ਸੀ ਪੰਜਾਬ ਦੀ, ਜਿਹੜੇ ਪੰਜਾਬ ਦੇ ਲੋਕ ਕਰਦੇ ਸੀ। ਝੋਨਾ ਤਾਂ ਜਿਹੜਾ ਅਸੀਂ ਲਾਉਣ ਲੱਗੇ ਹਾਂ ਉਹ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਵਾਸਤੇ ਲਾਉਣ ਲੱਗੇ ਹਾਂ। ਅਸੀਂ ਆਪਣਾ ਪਾਣੀ ਮੁਕਾ ਲਿਆ, ਹੁਣ ਜੇ ਮੱਕੀ ਵਰਗੀਆਂ ਫਸਲਾਂ ਜਾਂ ਹੋਰ ਜਿਹੜੀਆਂ ਫਸਲਾਂ ਝੋਨੇ ਤੋਂ ਬਿਨਾਂ ਹੋ ਸਕਦੀਆਂ ਨੇ ਉਹਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਿਵੇਂ ਕੀਤਾ ਜਾ ਸਕਦਾ। ਮਿਨੀਮਮ ਗਰੰਟੀ ਸਰਕਾਰ ਕਿਸਾਨਾਂ ਨੂੰ ਜੇ ਦੇਵੇ ਵੀ ਇੰਨਾ ਰੇਟ ਤੁਹਾਨੂੰ ਝੋਨੇ ਜਿੰਨਾ ਮਿਲੂਗਾ ਹੀ ਮਿਲੂਗਾ, ਤਾਂ ਮੈਂ ਸਮਝਦਾ ਉਹ ਗਰੰਟੀ ਲੋਕਾਂ ਨੂੰ ਮਿਲ ਸਕਦੀ ਹੈ। ਅਤੇ ਉਹਦੇ ਅਧੀਨ ਇੱਕ ਸਕੀਮ ਆ ਗਵਰਨਮੈਂਟ ਆਫ ਇੰਡੀਆ ਦੀ ਕੋਰਸ ਗ੍ਰੇਨ ਪ੍ਰੋਕਿਓਰਮੈਂਟ ਸਕੀਮ, ਇਹਦੇ ਵਿੱਚ ਕੀ ਹੁੰਦਾ ਤੁਸੀਂ PDS ਦੇ ਵਿੱਚੋਂ ਫਸਲ ਇੰਟਰੋਡਿਊਸ ਕਰਨੀ ਹੁੰਦੀ ਆ ਅਤੇ ਉਹਦੇ ਫਿਰ ਜਿਹੜਾ ਘਾਟਾ ਪੈਂਦਾ ਸਪੋਜ਼ 1860 ਦੀ ਮੱਕੀ ਆ ਅਤੇ ਜਿਹੜਾ ਉਹ ਆਪਾਂ PDS 'ਚ ਦਿੰਦੇ ਹਾਂ ਜਿਹੜਾ ਘਟੂਗਾ ਵੈਲਿਊ ਘਟਣੀ ਆ ਉਹਦੀ, ਉਹ ਤੁਸੀਂ 50-50 ਸਟੇਟ ਗੌਰਮੈਂਟ ਅਤੇ ਗੌਰਮੈਂਟ ਆਫ ਇੰਡੀਆ ਸ਼ੇਅਰ ਕਰਦੇ ਨੇ। ਪਰ ਇੱਥੇ ਮੈਂ ਕਹਿੰਦਾ ਜਿਹੜਾ 50% ਗੌਰਮੈਂਟ ਸਟੇਟ ਗੌਰਮੈਂਟ ਦਾ ਸ਼ੇਅਰ ਆ ਉਹ ਵੀ ਨਹੀਂ ਉਹਨਾਂ ਨੂੰ ਕਰਨਾ ਪੈਣਾ, ਕਿਉਂਕਿ 5000 ਏਕੜ ਦੇ ਉੱਤੇ ਅੱਜ ਤੁਸੀਂ ਸਬਸਿਡੀ ਦਿੰਦੇ ਹੋ ਬਿਜਲੀ 'ਤੇ ਜਿਹੜੀ ਬਿਜਲੀ ਬੋਰਡ ਨੂੰ ਦਿੰਦੇ ਹੋ। ਜਦੋਂ ਤੁਸੀਂ ਝੋਨੇ ਦਾ ਰਕਬਾ ਘਟਿਆ ਜਾਂ ਝੋਨੇ ਨੂੰ ਪਾਣੀ ਲੱਗਣਾ ਘਟਿਆ ਤਾਂ ਤੁਹਾਡਾ 4000 ਏਕੜ ਲਗਭਗ ਬਚੂਗਾ ਅਤੇ ਜਿਹੜਾ ਘਾਟਾ ਤੁਸੀਂ ਇੱਥੇ ਪੂਰਾ ਕਰ ਸਕਦੇ ਹੋ। ਸੋ ਘਾਟਾ ਨਹੀਂ ਵੀ ਇਹ 'ਚ ਵੀ ਤੁਹਾਡਾ ਲੱਗਣਾ ਕੁਛ ਨਹੀਂ, ਬਲਕਿ ਤੁਹਾਨੂੰ ਬਚਣਾ ਹੀ ਬਚਣਾ ਕੁਛ। ਇਸੇ ਤਰੀਕੇ ਦੇ ਨਾਲ ਰੀਐਲੋਕੇਸ਼ਨ ਜਦੋਂ ਨਹਿਰੀ ਪਾਣੀ ਦੀ ਜਿਹੜੀ ਵੰਡ ਹੋਈ ਵੀ ਆ ਉਸ ਸਮੇਂ ਦੀ ਹੋਈ ਵੀ ਆ ਜਦੋਂ ਜਿਵੇਂ ਹੁਣ ਪਟਿਆਲਾ ਜ਼ਿਲ੍ਹਾ ਉਹਦਾ ਕੋਟਾ ਵਧਾਉਣ ਦੀ ਲੋੜ ਆ ਅੱਜ ਪਾਣੀ ਦਾ ਕੋਟਾ, ਕਿਉਂਕਿ ਜਦੋਂ ਪਟਿਆਲੇ ਜ਼ਿਲ੍ਹੇ ਨੂੰ ਪਾਣੀ ਅਲੋਟ ਹੋਇਆ ਸੀ ਉਦੋਂ ਜ਼ਿਆਦਾਤਰ ਲੈਂਡ ਅਨਕਲਟੀਵੇਟਡ ਹੁੰਦੀ ਸੀ ਜਾਂ ਛੋਲੇ ਮਿਰਚਾਂ ਵਰਗੀਆਂ ਫਸਲਾਂ ਅਸੀਂ ਕਰਿਆ ਕਰਦੇ ਸੀਗੇ। ਹੁਣ ਲੈਂਡ ਦਾ ਰਕਬਾ ਕਲਟੀਵੇਟਡ ਲੈਂਡ ਦਾ ਵੱਧ ਗਿਆ ਅਤੇ ਕਣਕ ਅਤੇ ਝੋਨੇ ਥੱਲੇ ਸਾਰਾ ਰਕਬਾ ਆ ਗਿਆ, ਇਸ ਲਈ ਕਈ ਕਾਫੀ ਹਿੱਸਾ ਪੰਜਾਬ ਦਾ ਐਸਾ ਵੀ ਹੈ ਜਿੱਥੇ ਅਰਬਨਾਈਜੇਸ਼ਨ ਦੇ ਨਾਲ ਪਾਣੀ ਦੀ ਲੋੜ ਘੱਟ ਗਈ। ਸੋ ਉਹਨੂੰ ਰੀਅਸੈਸ ਕੀਤਾ ਜਾਵੇ, ਪਾਣੀ ਜਿੰਨਾ ਆਪਣੇ ਕੋਲ ਹੈਗਾ ਉਹਨੂੰ ਜ਼ਰੂਰਤ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਦੀ ਐਲੋਕੇਸ਼ਨ ਕੀਤੀ ਜਾਵੇ। ਇਹਦੇ ਨਾਲ ਨਾਲ ਬਾਰਿਸ਼ ਦੇ ਪਾਣੀ ਨੂੰ ਸਾਂਭਣਾ, ਰੀਚਾਰਜਿੰਗ ਵੈੱਲ ਲਗਾਉਣੇ ਅਤੇ ਜਿਹੜੇ ਘਰ ਨਵੇਂ ਬਣਾ ਰਹੇ ਉਹਨਾਂ 'ਤੇ ਰੀਚਾਰਜਿੰਗ ਵੈੱਲ, ਇਹ ਸਾਰੇ ਪ੍ਰਪੋਜ਼ਲਸ ਨੇ ਜਿਹੜੀਆਂ ਖਾਸ ਤੌਰ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀਆਂ ਸਕੀਮਸ ਨੇ ਉਹਨੂੰ ਮੋਨੀਟਰ ਕਰਨ ਵਾਸਤੇ ਤੁਹਾਨੂੰ ਪ੍ਰੋਪਰ ਆਪ ਧਿਆਨ ਦੇਣ ਦੀ ਜ਼ਰੂਰਤ ਆ। ਭਾਵੇਂ ਛੱਪੜਾਂ ਵਾਲੀ ਸਕੀਮ ਆਈ ਸੀ ਥਾਪਰ ਟੈਕਨੋਲੋਜੀ, ਉਹ ਹਜੇ ਤੱਕ ਸਰਕਾਰ ਤੋਂ ਵਰਤੀ ਹੋ ਨਹੀਂ ਗਈ ਪ੍ਰੋਪਰ। ਅਤੇ ਅਟਲ ਭੂਜਲ ਯੋਜਨਾ ਜਿਹਦੇ ਪਹਿਲਾਂ ਪਤਾ ਸੀ ਵੀ ਐਸੀ ਕੋਈ ਯੋਜਨਾ ਬਣ ਰਹੀ ਆ ਪੰਜਾਬ ਦੇ ਵਿੱਚ, ਪਰ ਉਹਦੇ ਬਾਵਜੂਦ ਵੀ ਪੰਜਾਬ ਸਰਕਾਰ ਕੋਈ ਆਪਣਾ ਕੇਸ ਹੀ ਨਹੀਂ ਰਿਪ੍ਰਜੈਂਟ ਕਰ ਸਕੀ। ਅੱਜ ਪੰਜਾਬ 6000 ਕਰੋੜ ਦੀ ਉਸ ਯੋਜਨਾ 'ਚ ਬਾਹਰ ਆ, ਸੋ ਉਹਦੇ 'ਚ ਹੁਣ ਕਿਵੇਂ ਆਪਣੇ ਆਪ ਨੂੰ ਉਹਦਾ ਫਾਇਦਾ ਲਿੱਤਾ ਜਾ ਸਕਦਾ, ਉਹਦੇ ਲਈ ਸਾਨੂੰ ਯਤਨ ਕਰਨੇ ਚਾਹੀਦੇ ਨੇ। ਅਤੇ ਖਾਸ ਤੌਰ ਦੇ ਉੱਤੇ ਅੱਜ ਤੱਕ ਸਾਡਾ ਪਾਣੀ ਪਾਕਿਸਤਾਨ ਨੂੰ ਜਾਂਦਾ ਰਿਹਾ, ਇੱਥੇ ਸਾਡੀਆਂ ਸਰਕਾਰਾਂ ਸੂਬਿਆਂ ਨੂੰ ਪਾਣੀ ਦੇ ਮੁੱਦੇ 'ਤੇ ਲੜਾਉਂਦੀਆਂ ਰਹੀਆਂ। ਸੋ ਉਹਦੇ ਲਈ ਵੀ ਅਸੀਂ ਸੁਝਾਅ ਦਿੱਤਾ ਮੈਂ ਵੀ 450 ਕਰੋੜ ਜਿਹੜੇ ਬਾਕੀ ਰਣਜੀਤ ਸਾਗਰ ਡੈਮ ਕਿਸ਼ਤਾਂ 'ਚ ਬਣਿਆ, ਸ਼ਾਹਪੁਰ ਕੰਢੀ ਡੈਮ ਦਾ ਕੰਮ ਚੱਲ ਰਿਹਾ, ਪਰ ਮੇਨ ਜਿਹੜਾ ਇੱਕ ਮਕਵਾਲ ਪ੍ਰੋਜੈਕਟ ਚੱਲ ਰਿਹਾ ਉਹਦਾ 450 ਕਰੋੜ ਦੀ ਪ੍ਰੋਜੈਕਟ ਦੀ ਰਿਪੋਰਟ ਜਿਹੜੀ ਭੇਜੀ ਹੋਈ ਆ ਉਹ 'ਤੇ ਤੇਜ਼ੀ ਲਿਆਉਣ ਲਈ ਗਵਰਨਮੈਂਟ ਆਫ ਇੰਡੀਆ ਦੇ ਨਾਲ ਸਰਕਾਰ ਨੂੰ ਸੰਪਰਕ ਕਰਨਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਇਸ ਇੰਪੋਰਟੈਂਟ ਇਸ਼ੂ ਦੇ ਉੱਤੇ ਅਸੀਂ ਆਪਣੀ ਇਸ ਤਰੀਕੇ ਨਾਲ ਮੰਗ ਆ ਜਿਹੜੀ ਰੱਖੀ।